ਇਹ ਪੁੱਛਦੀ ਰਹੀ ਸਕੀਨਾ ਸ਼ਿਮਰ ਤੋਂ ਪੁੱਛਦੀ ਰਹੀ ਸਕੀਨਾ ਸ਼ਿਮਰ ਤੋਂ ਦੱਸ ਕੀ ਖਤਾ ਹੁਸੈਨ ਦੀ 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 ਸਾਡੇ ਪੇਸ਼ਵਾ ਹੁਸੈਨ ਦੀ ਸਾਡੇ ਪੇਸ਼ਵਾ ਹੁਸੈਨ ਦੀ ਸਾਡੇ ਪੇਸ਼ਵਾ ਹੁਸੈਨ ਦੀ ਲਿਖ ਜ਼ੈਨਬ ਤੇ ਕਲਸੂਮ ਰੁਕਈਆ ਤੁਸਾਂ ਖੂਬ ਤਵੱਜੋ ਫਰਮਾ ਲਈਏ ਕਬੂਲੀਅਤ ਦੀ ਮੋਹਰ ਲੱਗ ਗਈ ਏ ਭਾਈ ਇਫਤਖਾਰ ਹੁਸੈਨ ਸਾਹਿਬ ਦੇ ਹੁਕਮ ਦੀ ਤਾਮੀਲ ਪਿਆ ਕਰਨਾ 28 ਰਜਬ ਸਾਰਾ ਮਦੀਨਾ ਸੁੱਖ ਨਾਲ ਸੁੱਤਾ ਪਿਆ ਏ ਮੇਰੇ ਹੁਸੈਨ ਤਿਆਰੀਆਂ ਪੇ ਕਰਦੇ ਨੇ ਫਰਮੈਂਦੇ ਨੇ ਗਾਜ਼ੀ ਵੀਰ ਜੀ ਮੌਲਾ ਫਰਮਾ ਕਾਗਜ਼ ਕਲਮ ਚਾ ਜ਼ਰਾ ਫਹਿਰਿਸਤ ਬਣਾ ਇਹ ਮੈਂ ਫਕਤ ਹੁਕਮ ਦੀ ਤਾਮੀਲ ਪਿਆ ਕਰਨਾ ਲਿਖ ਜ਼ੈਨਬ ਤੇ ਕਲਸੂਮ ਰੁਕਈਆ ਧੀਆਂ ਵਾਲੇ ਬੈਠੇ ਨੇ ਅੱਲਾ ਕਿਸੇ ਨੂੰ ਧੀਆਂ ਦਾ ਦੁੱਖ ਨਾ ਦੇਵੇ ਦਿਲ ਤੇ ਹੱਥ ਰੱਖ ਕੇ ਲੈਣ ਸੁਣਨੇ ਨੇ ਕਹਿਣਾ ਕਿ ਚਾਰਿਆਂ ਲਿਖ ਜ਼ੈਨਬ ਤੇ ਕਲਸੂਮ ਰੁਕਈਆ ਤੇ ਨਹੀਂ ਲਿਖਣਾ ਨਾ ਸੁਗਰਾ ਦਾ ਜੈ ਜਾਵਣਾ ਕੋਈ ਨਹੀਂ ਆ ਸਭ ਤੋਂ ਪਹਿਲੇ ਤਿਆਰੀ ਕਰਕੇ ਬੈਠੀ ਏ ਅੱਲਾਹ ਅਕਬਰ ਮਦੀਨੇ ਦੀਆਂ ਬੱਚੀਆਂ ਕੋਲ ਬਹਾ ਲਈਆਂ ਇੱਕ ਛੋਟਾ ਜਿਹਾ ਰੁਮਾਲ ਜ਼ਮੀਨ ਤੇ ਚ ਬਿਛਾਇਆ ਏ ਉਹਦੇ ਵਿੱਚ ਕੁਝ ਖਿਲੌਣੇ ਅਲੀ ਅਸਗਰ ਦੇ ਕੁਝ ਕੱਪੜੇ ਅਲੀ ਅਕਬਰ ਦੇ ਨਿੱਕੀ ਜਿਹੀ ਗੰਢ ਬੰਨ ਲਈਏ ਸਹੇਲੀਆਂ ਨੂੰ ਪੁੱਛਦੀਆਂ ਨੇ ਨੀ ਤੁਸੀਂ ਦੱਸੋ ਵਾ ਮੈਂ ਕਦੇ ਘਰੋਂ ਬਾਹਰ ਨਹੀਂ ਗਈਆਂ ਇਹ ਸਮਾਂ ਨੇ ਸਫ਼ਰ ਕਾਫੀ ਏ ਜਾਂ ਕੋਈ ਨਾ ਜੈ ਜਾਣਾ ਹੀ ਨਹੀਂ ਆ ਉਹ ਤਿਆਰੀ ਕੀਤੀ ਬੈਠੀ ਏ ਉਧਰ ਲਿਸਟ ਪਈ ਬਣਦੀ ਏ ਲਿਖ ਜ਼ੈਨਬ ਤੇ ਕਲਸੂਮ ਰੁਕਈਆ ਤੇ ਨਹੀਂ ਲਿਖਣਾ ਨਾ ਸੁਗਰਾ ਦਾ ਲਿਖ ਫਾਤਿਮਾ ਕੁਬਰਾ ਮਾਸੂਮ ਸਕੀਨਾ ਨਾਲੇ ਲਿਖ ਜਾਨਾ ਫਰਵਾਦਾ ਅੱਲਾਹ ਅਕਬਰ ਤਵੱਜੋ ਕਰ ਲੈਣੀ ਏ ਇਹ ਲਿਖਣਾ ਮਸਗਰ ਦੀ ਅਮੜੀ ਦਾ ਨਾਲੇ ਲਿਖ ਜਾਨਾ ਲੈਲਾ ਦਾ ਇੱਕ ਫਿਜ਼ਾ ਨਾਮ ਜ਼ਰੂਰ ਲਿਖੀ ਇਹ ਹੈ ਬੁਰਕਾ ਆਉਣ ਦੀ ਇੱਕ ਫਿਜ਼ਾ ਨਾਮ ਜ਼ਰੂਰ ਲਿਖੀ ਇਹ ਹੈ ਬੁਰਕਾ ਆਉਣ ਦੀ ਆਨ ਦੀ ਮਾਦਾ ਮੇਰੇ ਆਕਾ ਨੇ ਫਰਮਾਇਆ ਮੇਰੇ ਕਰਾਬਤਦਾਰ ਮੇਰਾ ਅਲੀ ਮੇਰੇ ਕਰਾਬਤਦਾਰ ਮੇਰੀ ਫਾਤਿਮਾ ਮੇਰਾ ਹਸਨ ਮੇਰਾ ਹੁਸੈਨ ਇਹਨਾਂ ਨਾਲ ਮੁਹੱਬਤ ਓ ਮਵੱਦਤ ਕਰੋ ਇਹ ਮੇਰੀ ਮੁਹੱਬਤ ਹੈ ਸਨ 60-61 ਹਿਜਰੀ ਦੇ ਮੁਸਲਮਾਨ ਜੇ ਇਸ ਆਇਤ ਦੇ ਮੁਤਾਬਿਕ ਮਵੱਦਤ ਕਰਨਾ ਤਾਂ ਹੁਸੈਨ ਮਦੀਨਾ ਨਾ ਛੱਡਿਆ ਮੇਰੇ ਜ਼ਿੰਮੇ ਮੌਜੂ ਲਾਇਆ ਗਿਆ ਸ਼ਹਿਜ਼ਾਦਾ ਹਜ਼ਰਤ ਅਲੀ ਅਕਬਰ ਹੁਸੈਨ ਦਾ ਯੂਸਫ ਹੁਸਨ ਦਾ ਕੁਰਾਨ
ہم شکلِ پیمبر اللہ اکبر جیڑا سگواں رسول ورگا بڑے میرے حسین روندے آن نانے دے غم وچ نانے دی جدائی وچ ایک دن روندے آن نا اکھ لگی خواب وچ میرے آقا دی آمد ہو گئی میرے آقا فرمائے حسین نہ رویا کر تیرا رون میں محمد تو برداشت نہیں ہوندا وجہ دس رون دی نانا حضور رویا اس واسطے آ روندا اس واسطے آ تہاڈی زیارت نہیں ہوندی میرے آقا فرمایا آج تو بعد رومینا دا حل میں کر دینا لیلا بنت مرہ نامی عورت او دے نال شادی کرا اللہ تین پتر دے سی او دا نام رکھی علی اکبر میں محمد دا ہم شکل ہو سی وسدے رہو بھائی سلامت رہو سبحان اللہ وقت گزردا گیا میرے حسین اس بی بی نال شادی کرا علی اللہ نے بیٹا دیتا نام کی رکھیا علی اکبر ایک واری بولو سارے دے پالن والی راضی ہو جاوے کی نام رکھیا علی اکبر نام چ رکھے چار چفیرے دم پی گئی اعلان ہو گیا جیڑا بندہ چاہندا ہے رسول اللہ دی زیارت کرنا حسین دے پتر دی زیارت کر لو لوگ آ رہے نے زیارت واسطے مبارک دین واسطے جیڑا بندہ آ کے مبارک دیندا نا حسین سونے پتر دی مبارک ہوئی میرے حسین اس نو اتنا انعام عطا کردے نے او دیاں نسلاں تو نہیں مکا میں تھوڑا لفظ بول گیا قیامت تا ہی نہیں مکا جنوں حسین عطا کیتا ہے مڑو ونڈدا ہی گیا ہے اللہ اکبر ایک دن میرے حسین تشریف فرما نے پتر نو چایا ہویا کدی پیشانی چم دین کدی رخسار چم دین کدی علی اکبر دے لب چم دین اللہ دا شکر پہ کر دے نے زبان تے لفظ کی نے مولا تیرا شکر نان محمد دی صورت عطا فرمائی دست کوئی پوچھے کون ہولی جی آواز آئیے بنت علی میرے حسین اٹھ کے استقبال کیتا ہے بہن دا بسم اللہ جی آیا نو میری بہن کدی ٹری نہیں آویں پیغام بھیجے آ میں آپ آ جاواں بنت علی فرمے دیا نے وے وی ہر کوئی مبارکاں پہ دیندا اے میں بھی آئی ہاں اللہ نے میرے ویر نو وڈی خوشی عطا فرمائی بہن بھرا دا رشتہ ہی بڑا عجیب خوشی بھرا نو مل دیئے بہن دا مان ود جاندا اے سکھ بھرا نو ملدا اے دکھ بہن نو اپنا بھول جاندا اے میں آئی ہاں مبارک دین ویر سونے پتر دی مبارک ہوئی توجہ ہے نا میرے حسین فرمائے دن خیر مبارک بس بہن بھرا بیٹھ گئے کوئی گل نہیں ہوئی ہے تھوڑی دیر گزری ہے میرے حسین فرمائے دن ماں جائی ہر کئی میں مبارک دیتی ہے میں ہر کئی نو انعام دیتا ہے اپنی مرضی نال اللہ اکبر تینو انعام مرضی نال نہیں میں چاہنا تینو انعام دیواں تیری مرضی نال اولاد والے بیٹھے نے مانگ میرے کولو میں انعام دیواں بنت علی فرمے دیاں نے وے ویر جان دائیں مینو منگن دا والی کوئی نہیں ایس پر انو بھی ہٹاؤ چھو جو میرے پڑھن دیں لیدہ لیدہ کر دو بھائی میرے بانی کرو اللہ اکبر میں کدی منگے آئی نہیں میرے حسین فرمے دن جاننا کدی نہیں منگے آئی آج میرا دل لے مانگ میرے کولوں آ فرمے دیانے ویر منگنیا وعدہ کر جو منگیا میں لے لینے واہ میرے حسین فرمے دن مانگ سنبھل کے سنے آجے آ فرمے دیانے وے ویر تیرے حکم دے مطابق منگ دی پئیاں جے اس خوشی دا بہن نو انعام دینائی مڑ ایو پتر ہی مینو چدے
ਜਿਵੇਂ ਮੇਰੇ ਹੁਸੈਨ ਚਾਈ ਖੜੇ ਹਨ, ਨਾ ਸੱਜੇ ਵੇਖਿਆ ਨਾ ਖੱਬੇ ਵੇਖਿਆ, ਬਹਿਣ ਦੇ ਹਵਾਲੇ ਚ ਕੀਤਾ। ਤੁਸੀਂ ਥੋੜ੍ਹਾ ਧਿਆਨ ਕੀਤਾ, ਬੰਦੇ ਸੋਨੇ ਚਾਂਦੀਆਂ ਦੇ ਸਕਦੇ ਨੇ, ਪੁੱਤਰ ਕੋਈ ਨਹੀਂ ਦਿੰਦਾ। ਅਤੇ ਮੁੜ ਪੁੱਤਰ ਹੋਵੇ ਅਲੀ ਅਕਬਰ ਵਰਗਾ, ਪੁੱਤਰ ਹੋਵੇ ਏਡਾ ਸੋਹਣਾ, ਮੇਰੇ ਹੁਸੈਨ ਨਮਾਜ਼ ਵੀ ਪੜ੍ਹਨਾ ਅਤੇ ਮੁਸੱਲਾ ਉਥਾਈ ਵਿਛਾਵਣਾ ਜਿੱਥੇ ਅਕਬਰ ਦਾ ਚਿਹਰਾ ਆਉਂਦਾ। ਹਾ ਅੱਲਾਹ ਅਕਬਰ। ਹੁਣ ਫੁੱਫੀ ਚਾਹ ਲਿਆ ਭਤਰੀਏ ਨੂੰ, ਸਿਰ 'ਤੇ ਮੱਥਾ ਚੁੰਮਿਆ, ਹਾਂ ਨਾਲ ਲਾਇਆ, ਚਾਦਰ ਦੇ ਹੇਠ ਛੁਪਾ ਲਿਆ, ਟੁਰਨ ਲੱਗੀਆਂ ਨੇ ਤਾਂ ਮੇਰੇ ਹੁਸੈਨ ਫਰਮੈਂਦੇ ਨੇ, ਆਖਰੀ ਵਾਰੀ ਮੈਨੂੰ ਪੁੱਤਰ ਦਾ ਮੂੰਹ ਚੁਮਾਈ ਜਾ। ਚਾਦਰ ਹਟੀ ਅਕਬਰ ਦੇ ਚਿਹਰੇ ਤੋਂ, ਇੰਜ ਲੱਗਿਆ ਜਿਵੇਂ ਬੱਦਲਾਂ 'ਚੋਂ ਚੰਨ ਨਿਕਲ ਆਇਆ। ਮੇਰੇ ਹੁਸੈਨ ਬੇਰਾ ਬੇਪੁੱਤਰ ਦਾ ਮੱਥਾ ਚੁੰਮਿਆ ਏ, ਰੁਖਸਾਰ ਚੁੰਮਣ ਤਵੱਜੋ ਰੱਖਿਆ, ਅੱਖੀ ਚੁੰਮਿਆਂ ਲੱਭ ਚੁੰਮੇ ਨੇ, ਹੌਲੀ ਹੌਲੀ ਕਮੀਜ਼ ਦੇ ਬਟਨ ਖੋਲੇ ਨੇ, ਸੀਨੇ ਤੂੰ ਹਟਾਈਏ ਕਮੀਜ਼, ਔਲਾਦ ਵਾਲਿਓ ਅਲੀ ਅਕਬਰ ਦਾ ਸੀਨਾ ਚੁੰਮਿਆ, ਭੈਣ ਨਾ ਰਹਿ ਸਕੀ। ਫਰਮੈਂਦਿਆਂ ਨੇ ਵੇ ਵੀਰ, ਹਰ ਕੋਈ ਬੱਚਿਆਂ ਨਾਲ ਮੁਹੱਬਤ ਕਰਦਾ ਏ, ਅਜੀਬ ਮੁਹੱਬਤ, ਅਲੀ ਅਕਬਰ ਦਾ ਸੀਨਾ ਕਿਉਂ ਚੁੰਮਿਆ ਏ? ਫਰਮਾਇਆ ਮਾਂ ਜਾਈ ਤਾਂ ਸੀਨਾ ਚੁੰਮਿਆ ਏ, ਇਸ ਸੀਨੇ ਵਿੱਚ ਬਰਛੀ ਦਾ ਫਲ ਲੱਗਣਾ ਏ, ਤਾਂ ਮੇਰੇ ਨਾਨੇ ਦਾ ਦੀਨ ਬਚਣਾ ਏ। ਟੁਰੀਏ ਫੁੱਫੀ ਬਤਰੀਏ ਨੂੰ ਚਾ ਕੇ, ਮੇਰੇ ਹੁਸੈਨ ਦੇ ਰੋਵਣ ਦੀ ਆਵਾਜ਼ ਆਈ ਏ, ਬਹਿਣ ਦੇ ਕੰਨਾਂ 'ਤੇ ਵਾਪਸ ਮੁੜੀਆਂ ਨੇ, ਵੇ ਵੀਰ ਦੱਸ ਰੋਇਆ ਕਿਉਂ ਏ? ਮੈਨੂੰ ਮਾਂ ਇੱਕਾ ਵਸੀਅਤ ਕੀਤੀ ਏ, ਕਦੀ ਵੀ ਹੁਸੈਨ ਨੂੰ ਰੋਵਣ ਨਾ ਦੇਵੀਂ। ਰੋਣ ਦੀ ਵਜ੍ਹਾ ਕੀ ਏ? ਮੇਰੇ ਹੁਸੈਨ ਫਰਮੈਂਦੇ ਨੇ, ਮਾਂ ਜਾਈ ਰੋਇਆ ਤਾਈਆਂ, ਅਕਬਰ ਤੈਨੂੰ ਚ ਦਿੱਤਾ ਏ, ਮੈਂ ਕਿਦਾਂ ਹੀ ਇਹਦਾ ਵਾਅਦਾ ਕੀਤਾ। ਤੁਸੀਂ ਮੇਰਾ ਇਸ਼ਾਰਾ ਸਮਝ ਗਏ? ਤੈਨ ਚ ਦਿੱਤਾ ਏ, ਜੇ ਮੇਰੇ ਕੋਲ ਮੰਗੀ ਜਾ ਕਰ ਸਾਕੀ। ਅੱਗੇ ਬਹਿਣ ਖੜੀ ਆਈ, ਕੋਲ ਬੈਠ ਗਈ, ਮੋਢੇ ਤੇ ਹੱਥ ਰੱਖ ਕੇ ਆਉਂਦੀ ਏ, ਪਰੇਸ਼ਾਨ ਨੌਵੀਂ, ਤੂੰ ਬਤੂਲ ਦਾ ਪੁੱਤਰ ਏ, ਮੈਂ ਬਤੂਲ ਦੀ ਧੀਆਂ, ਤੂੰ ਅਲੀ ਦਾ ਪੁੱਤਰ ਏ, ਮੈਂ ਅਲੀ ਦੀ ਧੀਆਂ, ਪਰੇਸ਼ਾਨ ਨਾ ਹੋ, ਮੈਨੂੰ ਦਿੱਤਾ ਏ, ਬੇਫਿਕਰ ਹੋ ਜਾ, ਜਦੋਂ ਤੈਨੂੰ ਲੋੜ ਪਈ, ਕੱਲਾ ਅਲੀ ਅਕਬਰ ਨਾ ਦੇਸਾਂ, ਦੋ ਨਾਲ ਰਲਾ। ਵਾਹ ਵਾਹ ਬਾਈ ਵਾਹ, ਵਾਹ ਬਾਈ ਵਾਹ। ਮੈਨੂੰ ਇੱਕ ਦਿੱਤਾ ਏ, ਮੈਂ ਦੋ ਦੇਸਾਂ, ਮੈਨੂੰ ਦਿੱਤਾ ਈ ਕੁਝ ਦਿਆਂ ਦਾ ਕਰਕੇ, ਜਦੋਂ ਮੈਂ ਦੇਣਾ ਏ 18 ਸਾਲ। ਵਕਤ ਗੁਜ਼ਰਦਾ ਗਿਆ, ਦਿਨ ਗੁਜ਼ਰੇ, ਰਾਤਾਂ ਗੁਜ਼ਰੀਆਂ, ਬਿਦਾਦਪੁਰ ਵਿਰਕਾ ਦੇ ਵਸਨੀਕੋ ਰੁੱਤਾਂ ਬਦਲ ਗਈਆਂ, ਨਾ ਕਿਸੇ ਸੁੱਖ ਨਾਲ ਵਸਣ ਦਿੱਤਾ, ਸੈਯਦਾਂ ਨੂੰ ਮਦੀਨੇ ਚੜ ਪਿਆ। 18ਵਾਂ ਸਾਲ ਅਲੀ ਅਕਬਰ ਦਾ ਛੁੱਟ ਗਿਆ ਸੈਯਦਾ, ਤੂੰ ਮਦੀਨਾ ਮੱਕਾ ਆ ਗਏ ਕਰਬਲਾ, ਦੁਪਹਿਰ ਢਲ ਗਈ ਦਾ ਮੁਹਰਮ 61 ਹਿਜਰੀ 18 ਜੇਠ ਜੁਮੇ ਦਾ ਦਿਹਾੜਾ। ਮੇਰੇ ਹੁਸੈਨ ਖੈਮੇ ਦੇ ਅੰਦਰ ਤਸ਼ਰੀਫ ਫਰਮਾਨੇ, ਧੀਮੀ ਜੀ ਆਵਾਜ਼ ਆਈਏ ਦਰਵਾਜ਼ੇ ਤੇ, ਮੌਲਾ ਇਜਾਜ਼ਤ। ਮੇਰੇ ਹੁਸੈਨ ਦੀ ਦਾੜੀ ਮੁਬਾਰਕ ਹੰਝੂਆਂ ਨਾਲ ਭਰ ਗਈ, ਆਸਮਾਨ ਵੱਲ ਚਿਹਰਾ ਉਠਾ ਕੇ ਫਰਮੈਂਦੇ ਨੇ, ਮੌਲਾ ਖੈਰ ਕਰੀ, ਆਵਾਜ਼ ਅਲੀ ਅਕਬਰ ਦੀ ਏ, ਲਹਿਜਾ ਸਵਾਲੀ। ਮੇਰੇ ਹੁਸੈਨ ਆਏ ਦਰਵਾਜ਼ੇ ਤੇ, ਅਜੀਬ ਮੰਜ਼ਰਾ, 18 ਸਾਲ ਦਾ ਜਵਾਨ, ਨਹੀਂ ਨਹੀਂ ਮੈਨੂੰ ਆਖਣ ਦਿਓ ਹੁਸਨ ਦਾ ਕੁਰਾਨ, ਹੱਥ ਬੰਨੇ ਹੋਏ, ਗਰਦਨ ਝੁਕੀ ਹੋਈ ਏ। ਮੇਰੇ ਹੁਸੈਨ ਫਰਮੈਂਦੇ ਨੇ, ਅਕਬਰ ਮੈਨੂੰ ਹੁਣ ਤਾਈਂ ਸਿੱਖ ਰਹੀ ਏ, ਕਦੀ ਕੁਝ ਮੰਗੇ ਆ, ਪੁੱਤਰਾਂ ਦੇ ਬੜੇ ਹੱਕ ਹੁੰਦੇ ਨੇ,
ਅੱਜ ਤਾਈਂ ਕੁਛ ਨਹੀਂ ਮੰਗਿਆਈ ਉਦੋਂ ਮੰਗਣ ਆਇਆ ਏ ਜਦੋਂ ਹੁਸੈਨ ਕੱਲਾ ਰਹਿ ਗਿਆ ਮੰਗ ਕੀ ਮੰਗਣਾ ਏ ਔਲਾਦ ਵਾਲੇ ਬੈਠੇ ਨੇ ਕੀ ਸੀਨ ਚਾਇਆ ਪੁੱਤਰ ਕੀ ਮੰਗਿਆ ਏ ਹੱਥ ਜੋੜ ਕੇ ਆਉਂਦਾ ਬਾਬਾ ਮੌਤ ਦੀ ਜਾ ਅੱਲਾ ਤੁਹਾਡੇ ਆਂਸੂ ਕਬੂਲ ਫਰਮਾਏ ਮੌਤ ਦਾ ਲਫ਼ਜ਼ ਆਇਆ ਏ ਪੁੱਤਰ ਨੂੰ ਹਾਂ ਨਾਲ ਲਾ ਕੇ ਔਲਾਦ ਵਾਲੇ ਉਹ ਲਾਂਦੀ ਪਈ ਮਸ ਚੁੰਮ ਕੇ ਫਰਮੈਂਦੇ ਨੇ ਤੇਰੀ ਉਮਰ ਆਈ ਸ਼ੇਰੇ ਬੰਨਣ ਦੀ ਬੈਣ ਮਦੀਨੇ ਤੇਰੀ ਸ਼ਾਦੀ ਦੀਆਂ ਤਾਂਘਾਂ ਰੱਖੀ ਬੈਠੀ ਏ ਮੌਤ ਦੀ ਤਿਆਰੀ ਕਰ ਲਈ ਏ ਇਜਾਜ਼ਤ ਲੈਣੀ ਜਾਓ ਦੇ ਕੋਲੋਂ ਮੰਗ ਜੈ ਪੁੱਤਰਾਂ ਤੂੰ ਵੱਧ ਪਾ ਲਿਆ ਅੱਲਾਹ ਅਕਬਰ ਸਲਾਮਤ ਰਹੋ ਹੁਣ ਮੈਂ ਪਿੱਛੇ ਨਹੀਂ ਹਟਣ ਲੱਗਾ ਹਰ ਹੱਥ ਵਸ ਪਈਏ ਸ਼ਹਿਜ਼ਾਦਾ ਆਇਆ ਨਾ ਫੁੱਫੀ ਮਾਂ ਦੇ ਖੈਮੇ ਦੇ ਦਰਵਾਜ਼ੇ ਤੇ ਆਇਤ ਤੇ ਤਤਹੀਰ ਦੀ ਤਿਲਾਵਤ ਕੀਤੀ ਅੱਲਾਹ ਅਕਬਰ ਬਿੰਤੇ ਅਲੀ ਨੇ ਫਰਮਾਇਆ ਅੰਮਾ ਫਿਜ਼ਾ ਆਵਾਜ਼ ਮੇਰੇ ਅਲੀ ਅਕਬਰ ਦੀ ਏ ਲੈ ਜਾ ਹੋਰ ਪਤਾ ਕਰ ਖੈਰ ਹੋਵੇ ਜਨਾਬ ਫਿਜ਼ਾ ਆਈਆਂ ਤੇ ਅਲੀ ਅਕਬਰ ਖੜੇ ਹੱਥ ਪਕੜ ਕੇ ਅੰਦਰ ਲੈ ਗਈ ਫੁੱਫੀ ਬੁਲਾ ਰਹੀ ਹੈ ਜਾਂਦੇ ਹੱਥ ਬੰਨ ਕੇ ਇੱਕਾ ਹੀ ਗੱਲ ਕੀਤੀ ਇਸ ਮਾਂ ਦੀ ਚਾਦਰ ਦਾ ਵਾਸਤਾ ਹੀ ਮੈਨੂੰ ਮੌਤ ਦੀ ਇਜਾਜ਼ਤ ਬਤਰੀਏ ਨੂੰ ਹਾਂ ਨਾਲ ਲਾ ਕੇ ਫਰਮਾਉਂਦੇ ਨੇ ਮੈਂ ਤੈਨੂੰ ਕੋਈ ਇਸ ਵਾਸਤੇ ਸ਼ੌਕਾਂ ਨਾਲ ਪਾਲਿਆ ਹਾਂ ਛੁਪਾ ਛੁਪਾ ਕੇ ਮੈਂ ਇਸ ਵਾਸਤੇ ਪਾਲਦੀ ਰਹੀ ਹਾਂ ਮੇਰੇ ਹੁਸੈਨ ਵੀ ਤਸ਼ੀਫ ਲਿਆ ਅਲੀ ਅਕਬਰ ਦੀ ਮਾਂ ਵੀ ਆ ਗਈ ਤਿਆਰੀ ਹੋਣ ਲੱਗੀ ਮਾਂ ਨੇ ਜ਼ੁਲਫਾਂ ਸਵਾਰੀਆਂ ਫੁੱਫੀ ਨੇ ਉਹ ਪੁਸ਼ਾਕ ਪਵਾਈ ਜਿਹੜੀ ਮਦੀਨਿਓ ਸ਼ੌਕ ਨਾਲ ਅਲੀ ਅਕਬਰ ਦੀ ਸ਼ਾਦੀ ਕਰਨ ਸਿਵਾਈ ਆਈ ਉਹ ਅਰਮਾਨ ਰਹਿ ਗਏ ਦਿਲ ਵਿੱਚ ਮੇਰੇ ਹੁਸੈਨ ਆਪਣੇ ਹੱਥ ਨਾਲ ਸਿਰ ਤੇ ਪੁੱਤਰ ਦੇ ਸਿਰ ਤੇ ਪੱਗ ਰੱਖੀ ਮੱਥਾ ਚੁੰਮ ਕੇ ਫਰਮਾਉਂਦੇ ਨੇ ਇੱਕ ਵਾਰੀ ਟੁਰ ਕੇ ਵਿਖਾ ਜਿਸ ਵੇਲੇ ਟੁਰਿਆ ਨਾ ਔਲਾਦ ਵਾਲੇ ਬੈਠੇ ਨੇ ਬਹਿਣਾ ਵਹਿੰਦੀਆਂ ਰਹੀਆਂ ਬੈਣਾ ਦਾ ਪਿਆਰ ਉਹ ਵਿਰਾਸ ਸਮਝਦਾ ਜਿਹਦੇ ਦਿਲ ਵਿੱਚ ਬੈਣਾ ਦਾ ਦਰਦ ਹੈ ਅੱਲਾ ਜਾਣੇ ਇਹਨਾਂ ਨਿਮਾਣੀਆਂ ਬਹਿਣਾ ਨੂੰ ਇਹ ਗੱਲਾਂ ਕੌਣ ਸਿਖਾਈਂਦਾ ਏ ਵੱਲ ਕਿੱਥੋਂ ਸਿੱਖਦੀਆਂ ਨੇ ਗੱਲਾਂ ਕਿਵੇਂ ਆ ਜਾਂਦੀਆਂ ਵਿਰਾ ਨਿੱਕੇ ਹੀ ਹੋਵੇਣ ਬਹਿਣਾ ਵੱਡੀਆਂ ਹੀ ਹੋਵੇਣ ਆਪਸ ਵਿੱਚ ਬਹਿ ਕੇ ਆਉਂਦੀਆਂ ਪਈਆਂ ਉਸ ਦਿਨ ਅੱਲਾ ਕਰੇ ਵੀਰ ਜਵਾਨ ਹੋਵੇ ਖੁਸ਼ੀਆਂ ਦੇ ਸ਼ੇਰੇ ਬੰਨੇ ਇੱਕ ਅਕਸ਼ੀ ਜਦਾਂ ਵੀਰ ਲਾੜਾ ਬਣਿਆ ਪੱਲੂ ਬਣਾਈ ਲਾਗ ਮੈਂ ਲਵਣਾ ਏ ਦੂਸਰੀ ਅਕਸ਼ੀ ਵਾਗ ਫੜਾਈ ਲਾਗ ਮੈਂ ਲਵਣਾ ਏ ਤੀਸਰੀ ਅਕਸ਼ੀ ਜਦਾਂ ਭਰਜਾਈ ਘਰ ਆਵੇਗੀ ਐ ਲਾਗ ਮੈਂ ਲਵਣਾ ਏ ਹੁਣ ਮੇਰੀ ਬਾਤ ਦੀ ਤਕਲੀਫ ਹੋਵੇ ਤਾਂ ਮਾਜ਼ਰਤ ਬਹਿਣਾ ਦੇ ਦਿਲ 'ਚ ਅਰਮਾਨ ਹੁੰਦੇ ਨੇ ਇਹ ਖਾਹਿਸ਼ਾਂ ਹੁੰਦੀਆਂ ਨੇ ਅੱਲਾ ਜਾਣੇ ਸੁਗਰਾ ਦੀ ਨਿਭਦੀ ਕਿਵੇਂ ਰਹੀਏ ਜਿਹਦੇ ਫਿਰਾ ਨਾ ਗਨ ਬੱਧਾ ਨਸ਼ੇਰੇ ਬੱਧੇ ਬਿਰਾ ਬਹਿਣਾ ਦਾ ਮਾਣ ਹੁੰਦੇ ਨੇ ਬਹਿਣਾ ਬਿਰਾਵਾਂ ਬਗੈਰ ਜੀਂਦੀਆਂ ਕੋਈ ਨਹੀਂ ਬਿਰਾ ਵਿਛੜ ਜਾਵੇਣ ਰੋ ਰੋ ਕੇ ਆਉਂਦੀਆਂ ਨੇ ਸਾਡੇ ਮਾਣ ਮੁੱਕ ਗਏ ਅੱਲਾਹੁ ਅਕਬਰ ਬਿਰਾਵਾਂ ਦੇ ਮਾਣ ਜਦਾਂ ਕਿਦਾਈ ਈਦ ਬਕਰੀਦ ਆਉਣੀ ਏ ਬਿਰਾਵਾਂ ਦੀਆਂ ਉਡੀਕਾਂ ਰੱਖ ਬੰਦੀਆਂ ਨੇ ਘਰ 'ਚ ਲੱਖਾਂ ਨਿਮਤਾਂ ਹੀ ਹੋਵਣ ਮੁੜ ਵੀ ਬਾਲਾਂ ਨੂੰ ਐਕਸ਼ਨ ਵੇਖੋ ਕਿਦਾਂ ਤੁਹਾਡਾ ਮਹਿਮਾ ਹੀ ਆਉਂਦਾ ਹਰ ਭੈਣ ਦੇ ਦਿਲ 'ਚ ਖਾਹਿਸ਼ ਹੁੰਦੀ ਏ
ਅਰਮਾਨ ਹੁੰਦਾ ਏ ਭਾਵੇਂ ਅਮੀਰ ਦੀ ਹੋਵੇ ਭਾਵੇਂ ਗਰੀਬ ਦੀ ਹੋਵੇ ਬਜ਼ੁਰਗ ਬੈਠੇ ਨੇ ਆਂਦੀ ਏ ਜੇ ਜਿੰਦੀ ਰਹੀ ਪੇਕੀ ਈਦ ਮਿਲਸੀ ਜੇ ਮਰ ਗਈ ਪੇਕਾ ਕਫਨ ਮਿਲਸੀ ਬੇਦਾਦਪੁਰ ਵਿਰਕਾ ਦੇ ਵਸਨੀ ਕੋਈ ਕਿਸਮਤ ਆਈ ਅਕਬਰ ਦੀਆਂ ਭੈਣਾਂ ਇੱਕ ਮਦੀਨੇ ਰੋਂਦੀ ਰਹਿ ਗਈ ਇੱਕ ਸ਼ਾਮ ਦਫਨੀ ਗਈ ਅੱਲਾਹ ਅਕਬਰ ਬਾਤ ਲੈ ਚਲਾ ਗਏ ਅਲੀ ਅਕਬਰ ਦੀ ਹੋ ਗਈ ਤਿਆਰੀ ਕਦੀ ਭੈਣ ਮਿਲਦੀ ਏ ਕਦੀ ਫੁੱਫੀ ਮਿਲਦੀ ਏ ਕਦੀ ਮਾਂ ਮਿਲਦੀ ਏ ਜਵਾਨ ਬੈਠੇ ਨੇ ਜਾਂਦੇ ਨੇ ਡਿਊਟੀਆਂ ਤੇ ਨੌਕਰੀਆਂ ਤੇ ਜਦਾਂ ਘਰੋਂ ਨਿਕਲਦੇ ਨੇ ਭੈਣ ਉਦੋਂ ਤਾਈਂ ਬੈਠਦੀ ਨਹੀਂ ਏ ਜਦਾਂ ਤਾਈਂ ਵੀਰ ਦੀ ਕੰਢ ਦਿਸਦੀ ਰਹਿੰਦੀ ਰੋ ਰੋ ਕੇ ਆਉਂਦੀ ਏ ਵੇ ਵੀਰ ਖੈਰੀਆਂ ਵੇ ਵਸਦੇ ਰਹੋ ਬਈ ਸਲਾਮਤ ਰਹੋ ਸਲਾਮਤ ਰਹੋ ਭੈਣ ਉਦੋਂ ਤਾਏ ਪਿੱਛਾ ਹਟਦੀ ਨਹੀਂ ਜਦਾਂ ਤਾਈਂ ਭਰਾ ਦੀ ਕੰਢ ਦਿਸਦੀ ਰਹਿੰਦੀ ਏ ਅੱਲਾਹੋ ਅਕਬਰ ਸਾਰਾ ਦਿਨ ਦੁਆਈ ਮੰਗਦੀ ਏ ਸ਼ਾਲਾ ਖੈਰੀ ਆਵੇ ਤੇ ਜਦਾਂ ਭਰਾ ਉਸੀ ਘਰ ਤੇ ਘਰ ਦੇ ਵਿੱਚ ਕੋਈ ਵਾਧੇ ਗਾਟੇ ਦੀ ਗੱਲ ਹੋਈ ਭਰਾ ਦਾ ਹੱਥ ਪਕੜ ਕੇ ਹੌਲੀ ਜਿਹਾ ਸੀਵੇਂ ਵੀਰ ਮੈਂ ਅੱਬੂ ਨੂੰ ਨਹੀਂ ਦੱਸਿਆ ਮੈਂ ਅੰਮੀ ਨੂੰ ਨਹੀਂ ਦੱਸਿਆ ਅੱਲਾ ਜਾਣੇ ਸੁਗਰਾ ਕਿਨੂੰ ਦੁੱਖ ਸੁਣੇ ਵਸਦੇ ਰਹੋ ਅੱਲਾ ਕਿਸੇ ਨੂੰ ਧੀਆਂ ਦਾ ਦੁੱਖ ਨਾ ਦੇਵੇ ਅਲੀ ਅਕਬਰ ਦੀ ਸਵਾਰੀ ਤਿਆਰ ਹੋ ਗਈ ਏ ਹੋ ਗਏ ਸਵਾਰ ਆਖਰੀ ਸਲਾਮ ਕੀਤਾ ਅਲੀ ਅਕਬਰ ਅੱਲਾਹ ਅਕਬਰ ਜਨਾਬ ਫਿਜ਼ਾ ਕਰੀਬ ਆਈਆਂ ਥੋੜ੍ਹਾ ਜਿਹਾ ਸੰਭਲ ਕੇ ਸੁਣਿਆ ਮੈਂ ਅਲੀ ਤਿਆਰੀ ਪੜ੍ਹਦਾ ਪਿਆ ਫਿਜ਼ਾ ਕਰੀਬ ਆਈ ਅਲੀ ਅਕਬਰ ਤੂੰ ਜਾਂਦਾ ਪਿਆ ਉਹਨੂੰ ਤਾਂ ਮਿਲਦਾ ਜਾ ਜਿਹੜਾ ਮੌਤ ਦੇ ਬਿਸਤਰੇ 'ਤੇ ਲੇਟਿਆ ਪਿਆ ਆ ਗਈ ਗੱਲ ਜ਼ਹਿਨ 'ਚ ਹਜ਼ਰਤ ਇਮਾਮ ਜ਼ੈਨੁਲ ਆਬਦੀਨ ਅਲੈਹਿਸ ਸਲਾਮ ਦੇ ਖੈਮੇ 'ਚ ਅਲੀ ਅਕਬਰ ਆਇਆ ਨਾ ਭਾਈ ਵੀਰ ਸਜਾਦ ਅੱਖੀ ਤਾਂ ਖੋਲ ਅੱਖੀ ਨਹੀਂ ਖੋਲੀ ਸਜਾਦ ਨਹੀਂ ਬੋਲੇ ਆਈ ਇਹ ਸ਼ਕੀਨਾ ਸੱਜਾਦ ਦਾ ਹੱਥ ਨੱਪ ਕੇ ਆਉਂਦੀ ਏ ਭਰਾ ਮੁੜ ਕੋਈ ਨਾ ਮਿਲਣਾ ਆਖਰੀ ਮੁਲਾਕਾਤ ਭਰਾ ਵਿਛੜ ਜਾਵੇਂ ਬਾਈ ਕਮਜ਼ੋਰ ਹੋ ਜਾਂਦੀਆਂ ਨੇ ਭਰਾ ਵਿਛੜ ਜਾਵੇਂ ਕੰਡ ਨੰਗੀ ਹੋ ਜਾਂਦੀ ਏ ਭਰਾ ਵਿਛੜ ਜਾਵੇਂ ਭਰਾਵਾਂ ਨੂੰ ਟੁਰਨ ਦੇ ਵਾਲ ਬੋਲੀ ਜਾਂਦੇ ਨੇ ਆਬਾਦੀਆਂ ਵੀਰਾਨੇ ਨਜ਼ਰ ਆਉਂਦੇ ਨੇ ਉੱਠਿਆ ਸਜਾਦ ਅਲੀ ਅਕਬਰ ਨੂੰ ਵੇਖਿਆ ਹਥਿਆਰ ਲੱਗੇ ਹੋਏ ਜੰਗ ਦੀ ਵਰਦੀ ਪਾਈ ਹੋਈ ਏ ਅੱਲਾਹੋ ਅਕਬਰ ਫੌਰੀ ਹੁਣ ਕਿਵੇਂ ਦਿਲ 'ਤੇ ਹੱਥ ਰੱਖ ਕੇ ਸੁਣਿਆ ਹੈ ਫੌਰੀ ਸਜਾਦ ਬੋਲਿਆ ਅਕਬਰ ਵੀਰ ਦੱਸ ਚਾਚੂ ਗਾਜ਼ੀ ਕਿੱਥੇ ਕਿੱਡੇ ਮਾਣ ਆਣ ਗਾਜ਼ੀ ਦੇ ਕਿੱਡੇ ਮਾਣ ਆਣ ਗਾਜ਼ੀ ਦੇ ਅੱਲਾਹੋ ਅਕਬਰ ਇਹ ਤੂੰ ਆਪਣਾ ਇਹ ਹਾਲ ਕੀ ਬਣਾਇਆ ਏ ਵੀਰ ਮੈਂ ਜੰਗ ਦੀ ਤਿਆਰੀ ਕਰ ਲਈ ਏ ਸਜਾਦ ਉੱਠ ਨਹੀਂ ਸਕਦਾ ਨੇਜ਼ੇ ਦੀ ਟੇਕ ਤੇ ਉੱਠਿਆ ਪੈਰ ਲੜਖੜਾ ਰਹੇ ਆਣ ਅੱਲਾ ਕਰੇ ਜੁਮਲਾ ਸੁਣ ਲਓ ਬਰਦਾਸ਼ਤ ਕਰ ਲਓ ਫਿਰਾ ਨੂੰ ਮਿਲਿਆ ਕੋਈ ਨਹੀਂ ਮੈਦਾਨ ਦੇ ਪਾਸੇ ਟੁਰ ਪਿਆ ਅਕਬਰ ਤੂੰ ਇਮਾਮ ਲੰਬਿਆ ਦੀ ਸ਼ਕਲ ਵਾਲਾ ਹੈ ਮੇਰੇ ਹੁੰਦਿਆਂ ਮੈਦਾਨ 'ਚ ਨਹੀਂ ਜਾ ਸਕਣਾ ਭਰਾ ਜਾ ਕੇ ਪਕੜਿਆ ਭਰਾ ਨੂੰ ਹਾਂ ਅੱਲਾ ਕੇ ਫਰਮੈਂਦੇ ਨੇ ਵਾਰਿਸ ਇਮਰਾਨ ਦੇ ਹੌਸਲੇ ਦਾ ਤੇ
तौहीद दा असल निजाम अज दिगर ताई विच खैमे दे कर वीर सजाद कयाम संभल के सुने जे ए मैनू प्यो मजलूम ने दस छोड़े अज दे हाल तमाम साड़ी मंजल जोहर कुमक सी अगे तू जाने ते मतरो फिरा कुलू अलविदा होए ने फिरा कुलू जदा फिरा विछड़दा है अल्लाह अकबर बिस्मिल्ला करा बिस्मिल्ला करा अल्लाह तुहाडे अथरू कबूल फरमाए सजाद नू हां नाल ला के फरमांदे ने वारिस इमरान दे हौसले दा ते तौहीद दा असल निजाम अज दिगर ताई विच खैमे दे कर वीर सजाद कयाम ए मैनू प्यो मजलूम ने दस छोड़े अज दे हाल तमाम साड़ी मंजल जोहर कुमक सी अगे तू जाने ते ए शाम हो गई तैयारी ए फिरा जानदा जिवें फिरा कोलो फिरा टुरिया अल्लाह अकबर घोड़े ते सवार कराया मेरे हुसैन आखिरी सलाम कीता अली अकबर इजाजत लई बैणा कोलों फुफियां कोलों मां कोलों बाप कोलों भिरा कोलों जदा टुरन लगे ना घोड़े नू कीता इशारा टुरन दा हुण उन्हां दी समझ च गल उसी जिन्ना भिरावां दे दिल च बैणा दा दर्द है बैणा दी मुहब्बत है जदा टुरन लगे ने इशारा कीता है घोड़े पैर नहीं चाया घोड़े सिर च झुकाया है मेरे हुसैन दे शहबाज घोड़े दा इशारा समझ आए झुक डिठा है कयामत दा मंजारा मेरे हुसैन दी चार साल दी धी है एक हथ झोली ते एक हथ घोड़े दी वाग च रो रो के आंदी पई ऐ वे वीर मैं सुनदी रानी आ जदा भिरा लाड़े बनदे न घोड़े ते सवार होंदे न बैणा लाग फड़ाई लाग मगदी डाढा रूप चढ़े आई बैन लाग मंगण आई है हिस्से वाली मदीने रह गई आई अल्लाह अकबर शहजादे दी अखें चथरू बैण दी झोली चाए वे वीर मैं ए इनाम नहीं मंगया है सकीना मदीना होवे मैं खुशियां दे शेरे पावा मुड़ इनाम मंगया मेरी फुफी इनाम देवे चाचू गाजी नाम देवे आ हुण मंग की मंगनी है मेरा वीर थले आ घोड़े तू शहजादा थले आया सामने ले आ बिठा संभल के सुने आ भिरा दे कमीज दे बटन खोलने शुरू चकीते ने मासूमा भिरा दा सीना चमक आ दिए विछड़ी बैन दा बोसाई अल्लाह अकबर अल्लाह अकबर जवान कूका मार के पेरोंदे ने कौन इस दर्द नू बर्दाश्त करे भाई दरख्त नहीं कर सकते पहाड़ नहीं कर सकते इस दर्द दे ता आसमान रो पे आ फरिश्ते रो पे जिन्नात रो पे जर्रा जर्रा कायनात दा रो पे आ अजीम इबादत हो रही है अजीम इबादत हो रही है अल्लाह अकबर शहजादे इजाजत लई सवारी आ गई मैदान च नेड़े आ गया मैं बाद दे आके अपना तारुफ कराया हुज्जत तमाम की मिशन दसिया एक बार मेरे लिखिया चेहरे तो नकाब जरा हटाया ना जेडे कमीने ते बगैरत लोग ते पत्थर दिल लोग आना उन्होंने मुंह भी फिर गए थे अखी वसण हो गई एक दूए नु आखिण संत लिया ने बागी ना लड़ना है तंज लगता है जिमें मुहम्मद आप बस दे रहो
ਵਸਦੇ ਰਹੋ। ਸੁਬਹਾਨ ਅੱਲਾ, ਸੁਬਹਾਨ ਅੱਲਾ। ਸਿਲਸਿਲਾ ਸ਼ੁਰੂ ਹੋ ਗਿਆ। ਪਹਿਲਾ ਜਵਾਬੀ ਹਮਲਾ, ਪਹਿਲਾ ਜਵਾਬੀ, ਇਹ ਲਫ਼ਜ਼ ਇਹਨੇ ਚ ਰੱਖਿਆ, ਪਹਿਲਾ ਜਵਾਬੀ ਹਮਲਾ 180 ਯਜ਼ੀਦੀ ਫਿਰਨਾਰ ਕੀਤੇ। ਲੜਦਿਆਂ ਲੜਦਿਆਂ ਵਾਪਸ ਇੱਕ ਵਾਰੀ ਆਏ ਨਾ ਮੇਰੇ ਹੁਸੈਨ, ਘੋੜੇ ਦੀ ਵਾਗ ਵਿੱਚ ਹੱਥ ਪਾ ਕੇ ਫਰਮਾਇਆ, ਅਕਬਰ ਕਿਉਂ ਆਇਆ? ਪਤਾ ਨਹੀਂ ਕਿਵੇਂ ਲਫ਼ਜ਼ ਤੁਸੀਂ ਸੁਣ ਸੋ, ਬਾਬਾ ਹਥਿਆਰਾਂ ਦਾ ਬਹੁ ਵਜ਼ਨ ਹੈ, ਗਰਮੀ ਬੜੀ ਹੈ, ਪਿਆਸ ਸਤਾਇਆ ਹੈ, ਇੱਕ ਘੁੱਟ ਪਾਣੀ ਦਾ। ਪਾਣੀ ਦਾ ਇੱਕ ਘੁੱਟ ਮੰਗਣ ਵਾਲਾ ਬਿਦਾਦਪੁਰ ਫਿਰਕਾ ਵਾਲਿਓ ਨਾ ਮਜਬੂਰ ਹੈ, ਨਾ ਮਾਜ਼ੂਰ ਹੈ, ਨਾ ਮੁਹਤਾਜ ਹੈ, ਖੁਦ ਹੌਜ਼ੇ ਕੌਸਰ ਦਾ ਮਾਲਿਕ ਹੈ। ਮੇਰਾ ਦਿਲ ਆਂਦਾ ਏ ਬੱਦਲ ਆਪਸ ਟਕਰਾ ਮਾਰ ਕੇ ਆਂਦੇ ਆਣ ਮੌਲਾ, ਬੇਨਿਆਜ਼ੇ ਅਸਾਂ ਕਦਾਂ ਵਸਣਾ। ਹੁਸੈਨ ਦੇ ਯੂਸਫ ਕੋ ਚੋਖਾ ਪੀ ਲਵਣਾ। ਆਵਾਜ਼ ਕੁਦਰਤ ਹੀ ਆਪਣੀ ਸਖਾਵਤ ਕੋਲ ਰੱਖੋ, ਮੇਰਾ ਹੁਸੈਨ ਵੱਡਾ ਸਖੀ ਹੈ। ਅੱਲਾਹ ਅਕਬਰ, ਮੇਰੇ ਹੁਸੈਨ ਪੁੱਤਰ ਨੂੰ ਹਾਂ ਨਾਲ ਲਾਇਆ ਏ, ਬਾਬਾ ਇੱਕ ਘੁੱਟ ਪਾਣੀ ਦਾ ਮਿਲ ਜਾਵੇ ਸਾਰੀ ਯਜ਼ੀਦੀ ਫੌਜ ਮੁਕਾ ਦੇਸਾਂ। ਮੇਰੇ ਹੁਸੈਨ ਹਾਂ ਨਾਲ ਲਾਇਆ, ਪੁੱਤਰ ਨੂੰ ਪਤਾ ਨਹੀਂ ਕਿਵੇਂ ਸੁਣ ਸੋ, ਕਿਵੇਂ ਬਰਦਾਸ਼ਤ ਕਰ ਸੋ, ਪੁੱਤਰ ਦਾ ਮੱਥਾ ਚੁੰਮ ਕੇ ਫਰਮੈਂਦੇ ਨੇ ਫਜਰ ਤੂੰ ਲੈ ਕੇ ਹੁਣ ਤਾਈਂ ਤੇ ਮੈਂ ਜ਼ੁਲਮ ਡਿੱਠਾ ਏ ਹਰ ਰੰਗ ਦਾ, ਇਹ ਨਕਸ਼ਾ ਕਬਰ ਚ ਨਹੀਂ ਭੁੱਲਣਾ, ਮੈਨੂੰ ਤਸੇ ਪੁੱਤਰ ਦੀ ਜੰਗ ਦਾ, ਜਦਾਂ ਔਖੀ ਬਣ ਜਾਵੇ ਸੱਜਣ ਯਾਦ ਆਉਂਦੇ ਨੇ, ਫਰਾਤ ਵੱਲ ਮੂੰਹ ਕਰਕੇ ਫਰਮੈਂਦੇ ਨੇ ਅੱਬਾਸ ਫਿਰਾ ਆ ਮਦਦ ਕਰੀ, ਮੈਂ ਪੁੱਤਰ ਵਾਲਾ ਨਹੀਂ ਸੰਗਦਾ, ਮੈਥੋਂ ਪਹਿਲੀ ਵਾਰੀ ਜ਼ਿੰਦਗੀ ਵਿੱਚ ਪਿਆਈ ਅਕਬਰ ਪਾਣੀ, ਮੈਨੂੰ ਸੇਕ ਰਹੀਏ ਕਦੀ ਕੁਝ ਮੰਗਿਆ, ਮੇਰੇ ਅਕਬਰ ਹੀਰ ਮੋਤੀ ਨਹੀਂ, ਅੱਜ ਪਹਿਲੀ ਵਾਰੀ ਜ਼ਿੰਦਗੀ ਵਿੱਚ ਪਿਆਈ ਅਕਬਰ ਪਾਣੀ। ਪਾਣੀ ਮੰਗਦਾ ਮੇਰੇ ਹੁਸੈਨ ਆਪਣੀ ਜ਼ਬਾਨ ਪੁੱਤਰ ਦੇ ਮੂੰਹ ਵਿੱਚ ਪਾਈਏ, ਖੁਸ਼ਕ ਜ਼ਬਾਨ ਬਾਪ ਦੀ, ਖੁਸ਼ਕ ਜ਼ਬਾਨ ਪੁੱਤਰ ਦੀ, ਅੱਲਾ ਜਾਣੇ ਵਿੱਚ ਕੀ ਹਿਕਮਤ ਆ ਜਾਂ ਫਾਕਾ ਹੋਇਆ। ਇਜਾਜ਼ਤ ਲਈ ਫਿਰ ਮੈਦਾਨ ਵਿੱਚ 80 ਯਜ਼ੀਦ ਦੀ ਫਿਰਨਾਰ ਕੀਤੇ। ਲੜਦਿਆਂ ਲੜਦਿਆਂ ਇੱਕ ਵਾਰੀ ਫਿਰ ਅਕਬਰ ਆਇਆ, ਮੇਰੇ ਹੁਸੈਨ ਪੁੱਤਰ ਦੀ ਲਾਂਦੀ ਪਈ ਮਸ ਚੁੰਮ ਕੇ ਫਰਮੈਂਦੇ ਨੇ ਜੋ ਕੁਝ ਮਰਜ਼ੀ ਮੰਗ ਲਈ, ਪਾਣੀ ਨਾ ਮੰਗੇ, ਵਸਦੇ ਰਹੋ। ਮੇਰੀ ਸਕੀਨਾ ਪਿਆਸ ਨਾਲ ਤੜਪਦੀ ਪਈ, ਮੇਰਾ ਅਲੀ ਅਸਗਰ ਪਿਆਸ ਨਾਲ ਪੇ ਤੜਪਦਾ, ਜੋ ਦਿਲ ਲਈ ਮੰਗ ਲਾ, ਪਾਣੀ ਨਾ ਮੰਗੀ। ਬਾਪ ਦੇ ਹੱਥ ਚੁੰਮ ਕੇ ਆਉਂਦਾ, ਬਾਬਾ ਨਾ ਰੋ, ਪਾਣੀ ਨਹੀਂ ਮੰਗਣਾ, ਇੱਕ ਵਾਰੀ ਸੁਗਰਾ ਵੀ ਖਾ ਚਾ। ਵਾਹ ਬਾਈ ਵਾਹ, ਮੇਰੇ ਹੁਸੈਨ ਦੋ ਉਂਗਲਾਂ ਦਾ ਨਿਸ਼ਾਨ ਬਣਾਇਆ, ਦਰਮਿਆਨ ਡਿੱਠਾ ਇਸ ਪਰਦੇ ਹੱਟੇ ਨੇ ਔਲਾਦ ਵਾਲਿਓ, ਮਦੀਨੇ ਨਜ਼ਰ ਗਈਏ ਵੱਡੀ ਸਾਰੀ ਹਵੇਲੀ ਏ ਬੰਦ ਦਰਵਾਜ਼ੇ, ਇੱਕ ਮਾਸੂਮਾ ਜ਼ਮੀਨ ਤੇ ਬੈਠੀ ਲਕੀਰਾਂ ਪਈ ਮਾਰਦੀ ਏ, ਹੌਲੀ ਹੌਲੀ ਰੋ ਰੋ ਕੇ ਆਉਂਦੀ ਪਈ ਏ ਅਕਬਰਾ ਕਦਾਂ ਆਉਣਾ ਏ, ਜਦਾਂ ਭੈਣ ਮਰ ਜਾਸੇ ਅਕਬਰ ਕਦਾਂ ਆਉਣਾ ਏ, ਇੱਕ ਮਹੀਨੇ ਦਾ ਵਾਅਦਾ ਕਰ ਗਏ, 6 ਮਹੀਨੇ ਗੁਜ਼ਰ ਗਏ ਨੇ, ਹੁਣ ਤੇ ਤੇਰੇ ਕਦਮਾਂ ਦੇ ਨਿਸ਼ਾਨ ਵੀ ਮਿਟ ਗਏ। ਵੇ ਵੀਰ ਮੈਂ ਤੇਰੀ ਸ਼ਾਦੀ ਦੀਆਂ ਤਿਆਰੀਆਂ ਕੀਤੀ ਬੈਠੀਆਂ, ਭੈਣਾਂ ਨੂੰ ਭਰਾਵਾਂ ਦੀਆਂ ਸ਼ਾਦੀਆਂ ਦੇ ਬੜੇ ਚਾਅ,
ਵੀਰ ਹੁਣ ਮਦੀਨੇ ਦੀਆਂ ਬੱਚੀਆਂ ਮੇਰੇ ਕਰੀਬ ਨਹੀਂ ਆਉਂਦੀਆਂ, ਇੱਕ ਦੂਜੀ ਨੂੰ ਆਉਂਦੀਆਂ ਨੇ ਸੁਗਰਾ ਬਿਰਾਵਾ ਮੋਈਏ। ਵਸਦੇ ਰਹੋ ਵਸਦੇ ਰਹੋ। ਆ ਗਈ ਗੱਲ ਨੇੜੇ ਦੁਆ ਦੇ ਆਖਰੀ ਕੀਤਾ ਭੈਣ ਨੂੰ ਸਲਾਮ, ਇਜਾਜ਼ਤ ਲਈ ਆਏ ਮੈਦਾਨ ਚ। ਐਲਾਨ ਹੋ ਗਿਆ ਯਜ਼ੀਦ ਦੀ ਫੌਜ ਚ, ਬੱਚਾ ਨਾ ਸਮਝੀ ਰੱਖੋ ਅੱਬਾਸ ਦਾ ਸ਼ਗਿਰਦ, ਭਾਵੇਂ ਬੱਚਾ ਹੈ ਤਾਂ ਅਲੀ। ਇਵੇਂ ਸਿਲਸਿਲਾ ਚੱਲਦਾ ਰਿਹਾ, ਜੰਗ ਦਾ ਨਕਸ਼ਾ ਬਦਲ ਦੇਵੇਗਾ, ਇੱਕ ਯਜ਼ੀਦੀ ਵੀ ਨਹੀਂ ਛੋੜੇਗਾ। ਉਹ ਕੰਮ ਕਰੋ ਜਿਹੜਾ ਸਾਡਾ ਜੱਦੀ ਪੁਸ਼ਤੀ ਤੇ ਪੁਰਾਣਾ ਕੰਮ ਹੈ, ਧੋਖੇ ਵਾਲਾ। ਕਿਵੇਂ ਹੁਣ ਸੰਭਲ ਕੇ ਸੁਣਿਆ ਹੈ, ਮਗਰਬ ਦੀ ਅਜ਼ਾਨਾਂ ਵੀ ਹੋ ਰਹੀਆਂ ਤੇ ਮੈਂ ਦੁਆ ਦੇ ਨੇੜੇ ਆ ਗਿਆ। ਅੱਲਾਹ ਅਕਬਰ। ਸ਼ਹਿਜ਼ਾਦਾ ਪੂਰੀ ਪਾਵਰ ਨਾਲ ਹਮਲਾ ਪਿਆ ਕਰਦਾ ਏ, ਇੱਕ ਮਹੀਨਾ ਛੁਪ ਕੇ ਬੈਠਾ। ਖੁਦਾ ਲਾਨਤ ਕਰੇ ਉਸ ਬੇਗੈਰਤ ਤੇ, ਉਸ ਧੋਖੇ ਨਾਲ ਕੀਤਾ ਏ ਨੇੜੇ ਦਵਾ। ਔਲਾਦ ਵਾਲੇ ਉਹ ਕਿਵੇਂ ਮੈਂ ਪੜਾਂ, ਨੇਦਾ ਪਸਲੀਆਂ ਵਿੱਚ ਸ਼ਹਿਜ਼ਾਦੇ ਜ਼ੀਨ ਛੱਡੀ ਏ ਜ਼ਮੀਨ ਤੇ ਆਇਆ ਏ, ਚਾਰ ਚਫੇਰੇ ਯਜ਼ੀਦੀਆਂ ਘੇਰਾ ਪਾ ਲਿਆ, ਜਿਹਦੇ ਹੱਥੀ ਜੋ ਆਇਆ। ਇੱਕ ਬੇਗੈਰਤ ਆਇਆ ਏ, ਉਹਨੇ ਸਾਰਿਆਂ ਨੂੰ ਹਟਾਇਆ, ਖਬਰਦਾਰ ਸ਼ਹਿਜ਼ਾਦੇ ਦੇ ਨੇੜੇ ਨਾ ਜਾਵਿਆ। ਜਿਸ ਵੇਲੇ ਮੈਂ ਲਫ਼ਜ਼ ਪੜਿਆ ਨਾ, ਮੈਨੂੰ ਵੀ ਕੋਈ ਹੌਸਲਾ ਹੋ ਗਿਆ, ਕੋਈ ਖੈਰ ਖਾ ਆਇਆ, ਖੈਰ ਖਾ ਸਾਰਿਆਂ ਨੂੰ ਦੁੜਾ। ਕੋਈ ਮਿੱਟੀ ਪੇ ਸੱਟਦਾ, ਕੋਈ ਰੇਤ ਪੇ ਸੱਟਦਾ, ਕੋਈ ਪੱਥਰ ਪੇ ਮਾਰਦਾ, ਕੋਈ ਛੁਰੀਆਂ ਪੇ ਮਾਰਦਾ, ਕੋਈ ਨੇਜ਼ੇ ਪੇ ਮਾਰਦਾ, ਕੋਈ ਤਲਵਾਰਾਂ, ਕੋਈ ਖੰਜਰ, ਜਿਹਦੇ ਇੱਥੇ ਜੋ ਹੁੰਦਾ ਬੇਗੈਰਤ ਬੇਗੈਰਤੀ ਕਰਦੇ ਪਿਆ। ਇਹ ਤੂੰ ਆਇਆ, ਇਸ ਕਰਕੇ ਹਟ ਜਾ ਪਿੱਛੇ, ਕੋਈ ਨੇੜੇ ਨਾ ਆਵੇ। ਕਰੀਬ ਆਇਆ, ਮੈਂ ਮਹਿਸੂਸ ਕੀਤਾ, ਤੁਹਾਨੂੰ ਵੀ ਹੌਸਲਾ ਹੋ ਗਿਆ ਵੀ ਖੈਰ ਖਾ। ਇਸ ਬੜੀ ਖੈਰ ਖਾਈ ਕੀਤੀ ਹੁਸੈਨ ਦੇ, ਸ਼ਾਹਬਾਜ਼ ਦੀ, ਇਸ ਬੜੀ ਖੈਰ ਖਾਈ ਕੀਤੀ ਹੁਸੈਨ ਦੇ, ਯੂਸਫ ਨੇੜੇ ਆਇਆ ਦਾ। ਅਕਬਰ ਸੁਣਿਆ ਹੈ ਬੜਾ ਪਿਆਰ ਹੈ ਤੇਰੇ ਬਾਪ ਨੂੰ ਤੇਰੇ ਨਾਲ। ਫਰਮਾ ਜ਼ਾਲਮਾ ਕੋਈ ਇੱਕ ਪਿਆਰ ਹੈ? ਆਂਦਾ ਮੈਂ ਅਜ਼ਮਾਉਣਾ ਚਾਹੁੰਦਾ। ਫਰਮਾ ਹਾਲੀ ਕੋਈ ਹੈ ਕਾ ਸਰ, ਅਜ਼ਮਾ ਕੇ ਵੇ। ਦਿਲ ਨੂੰ ਕਾਬੂ ਕਰਕੇ ਸੁਣਿਆ ਹੈ, ਇਸ ਤੋਂ ਅਗਾਂਹ ਮੈਨੂੰ ਕਰਬਲਾ ਹਜ਼ਰਤ ਇਮਾਮ ਹੁਸੈਨ ਦੇ ਰੋਜ਼ੇ ਤੇ ਨਾ ਕਿਸੇ ਪੜਨ ਦਿੱਤਾ। ਇਹ ਕਮੀਨਾ ਨੇੜੇ ਹੋਇਆ, ਦੋਵੇਂ ਹੱਥ ਇਸ ਬੁਲੰਦ ਕੀਤੇ, ਏਡੀ ਖੈਰ ਖਾਈ ਕੀਤੀ ਇਸ ਬਈ। ਮੈਂ ਤਾਂ ਖੈਰ ਖਾਈ ਆਖੀਏ, ਮੈਂ ਤਾਂ ਖੈਰ ਖਾਈ ਆਖੀਏ ਨਾ, ਸਮਝ ਗਿਆ ਨਾ, ਸਮਝ ਗਿਆ ਨਾ, ਇਸ ਹਲਾਇਆ ਅੱਲਾ ਦਾ ਅਰਸ਼, ਕਾਬੇ ਨੂੰ ਹਲਾਵਾ ਆ ਗਿਆ, ਜ਼ਮੀਨ ਹੱਲਣ ਹੋ ਗਈ, ਫਰਿਸ਼ਤਿਆਂ ਦੀਆਂ ਚੀਖਾਂ, ਇਸ ਕਮੀਨੇ ਦੋਵਾਂ ਹੱਥਾਂ ਨਾਲ ਜ਼ੋਰ ਦੀ ਇਸ ਬਰਛੀ ਮਾਰੀ ਅਲੀ ਅਕਬਰ ਦੇ ਸੀਨੇ, ਮਰੋੜਾਂ ਦੇ ਕੇ ਨਾ, ਦਸਤੀ ਹੱਥ ਤੇ ਫਲ ਵਿੱਚ। ਔਲਾਦ ਵਾਲੇ ਬੈਠੇ ਨੇ, ਔਲਾਦ ਨੂੰ ਤਾਂ ਲੱਗਿਆ ਕੰਡਾ ਨਾ ਝੱਲਿਆ ਜਾਂਦਾ ਹੋਵੇ। ਆਂਦਾ ਹੁਣ ਮੈਂ ਵੇਖਾਂ ਤੇਰੇ ਬਾਪ ਦਾ ਤੇਰੇ ਨਾਲ ਪਿਆਰ, ਇਹ ਜਦਾਂ ਫਲ ਛਿਕ ਸੀ, ਇੱਕ ਕਮੀਨਾ ਦਫਾ ਹੋਇਆ ਮੇਰੇ ਹੁਸੈਨ ਖੈਮੇ ਤੋਂ ਟੁਰਨ। ਭਾਈਜਾਨ ਮੇਰੇ ਬੱਚੇ ਮੇਰੇ ਵੱਲ ਵੇਖਣ, ਜਵਾਨ ਜਿੱਥੇ ਥੇ ਮੇਰੀ ਆਵਾਜ਼ ਜਾ ਰਹੀ, 2.5 ਤੋਂ 2.5 ਮੁਰੱਬੇ ਦਾ ਫਾਸਲਾ ਮੈਂ, ਜਿੱਥੇ ਅਲੀ ਅਕਬਰ ਨੂੰ ਬਰਛੀ ਲੱਗੀ ਮੈਂ ਉੱਥੇ ਬਰਛੀ ਪੜੀਏ। 2.5 ਤੋਂ 2.5 ਮੁਰੱਬੇ ਦਾ ਫਾਸਲਾ ਹੈ, ਤੇ ਇਹ 2.5 ਤੋਂ 2.5 ਮੁਰੱਬੇ ਮੇਰੇ ਹੁਸੈਨ ਕਿਵੇਂ ਕੀਤਾ, ਕਿਤਨੇ ਟਾਈਮ ਵਿੱਚ ਕੀਤਾ, ਇੱਕ ਲਫ਼ਜ਼ ਚ ਆਖਾਂ ਚਾ, ਜਦੋਂ ਪੁੱਤਰ ਤਾਈਂ ਅਪੜਿਆ ਨਾ ਵਾਲ ਸਫੇਦ ਹੋ ਗਿਆ। ਵਸਦੇ ਰਹੋ, ਸਲਾਮਤ ਰਹੋ, ਅੱਲਾ ਕਿਸੇ ਨੂੰ ਔਲਾਦ ਦਾ ਦੁੱਖ ਨਾ ਦੇਵੇ। ਅੱਲਾ ਭਾਈ ਇਫਤਖਾਰ ਹੁਸੈਨ ਦੇ ਬੱਚਿਆਂ ਦੀ ਉਮਰ ਦਰਾਜ਼ ਕਰੇ, ਅੱਲਾ ਅਮੀਰ ਹਾਦੀ ਦੀ ਉਮਰ ਦਰਾਜ਼ ਕਰੇ। ਅੱਲਾਹ ਅਕਬਰ। ਮੇਰੇ ਹੁਸੈਨ ਆਏ ਤੇ ਆਏ ਕਿਵੇਂ, ਇੱਕ ਲਫ਼ਜ਼ ਚ ਪੜ੍ਹਨਾ ਚਾਹ ਰਿਹਾ। 2.5 ਤੋਂ 2.5 ਮੁਰੱਬੇ ਦਾ ਫਾਸਲਾ ਇੰਜ ਕੀਤਾ ਹੈ ਜਿਵੇਂ ਨਿੱਕਾ ਜਿਹਾ ਬਾਲ ਨਹੀਂ ਟੁਰਦਾ,
چلو میں لفظ بدل کے آکھ دینا تواڈے ہنجواں واسطے عبادت جو ہو رہی ہے حسین دی اما کولو خیرات ہنجواں دی مل گئی ہے میرے حسین انج پتر تائیں اپڑے جویں کوئی بال رڑدا ہے سوکھا لب گیا نا تینوں دین گھر بیٹھے شیعہ سنی دے چکران چ پی گئے ویکھ تے سہی یہ دین بچدا کیڈا اوکھا پے سلامت رہو میرے بھائیو بزرگو دوستو آگے میرے حسین پتر دے کول پتر دا سر چایا ہے جھولی چ رکھیا ہے اولاد والے بیٹھے نے بالکل دعا دے قریب آ گئے تے دعاواں سامنے رکھو پتر دا سر چومیا متھا چومیا رخسار چومے نکھی چومیاں لب چومے ٹھوڈی چومی تے فرمایا اکبر کی حال ہے اکبر دی چیخاں میرے حسین فرمایا کیوں رویا ہے کیوں رویا ہے کیوں رویا ہے بابا رویا تائیں اگے جدائی میرے نال پیار کر دیا میرا سینہ وی چوم دے آیا اج میرا سینہ فرمایا نہ رو میں تیرا سینہ چومنا وڈے جگریاں والا سید وڈے صبراں والا سید اولاد والے بیٹھے نے میرے حسین پتر دی کمیز ہٹائی نہ سینے تو وڈا سارا زخم اکبر زخم ہے ہاں بابا برچی دا پھالے ٹوٹ گیا ہے نہیں بابا ٹوٹا نہیں ہو بغیر تروڑ کے آندھا میں ویکساں حسین کیویں چھکدا ہے اکبر کیویں کرنا ہے بابا برچی دا پھالے چھکنا ہے اچھا میں چھکنا میرے حسین او زخم وچ ہاتھ پایا برچی دا پھل پکڑا پھل کڈنا ہے نہ تو ابراہیم نہ میں اسماعیل نہ تیرے اکھاں تے پٹی ہے نہ میرے ہاتھ پیر بدھے ہوئے بابا پھل ڈاڈھی تکلیف پہ دیندا ہے گوڈا میرے سینے تے رکھ اللہ اکبر اولاد والیو میرے حسین پتر دے سینے تے گوڑا رکھے آئے او زخم وچ ہاتھ پایا اے فرشتے رو رو کے آندن مولا بے نیاز اج دمبا کیوں نہیں گلے آئے اوتھے چھری وی کائی نہیں چلی ایتھے حسین دے یوسف نو برچی لگ گئی ہے لوکو حسین دا یوسف ہے حسین دی اکھاں دا نور ہے حسین دے دل دا چین ہے تیرے تے میرے پاک رسول دی شبی ہے حضرت امام حسین علیہ السلام نجف المو کر کے آندنے بابا علی خبا خیبر دا دروازہ ہے کنگلی نال چاک پران سٹنا سوکائے اکبر دے سینے وچوں واہ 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 اللہ تھرو قبول فرمائے قبولیت دی مور لگ گئی تھی منگو دعا سامنے رکھو دعا چھکے آئے پھال برچی دا جدہ پھال چھکے آئے آج بھی حضرت ابراہیم علیہ السلام اکھات ہاتھ رکھ کے آدھن مولا میں مان گیا ایو زب عظیم پیو چھکن لگا پھل برچی دا تے آیا جگر وی پھل دے نالے نہیں دیر لگی پھل چھکن دے وچے چٹے ہو گئے سار دے والے شہزادے دی روح قفص انصری تو پرواز کر گئی انا للہ و انا الیہ راجعون 18 سال دا پوترے
اولاد والے بیٹھے نے اللہ کسے نو اولاد دا دکھ نہ دےوے بھائی افتخار 2011 دی گل ہے میرا 14 سال دا پتر فوت ہویا مینوں آکھن لگے ایک پاسوں چا تھلے کپڑا بچھاونا ہے میں ایک پاسوں ہلکا جہاں چایا 13 سال ہو گئے نے بازو دی درد نہیں مکی ہے اللہ جانے وستے رہو اللہ کسے نو اولاد دا دکھ نہ دے اللہ کسے نو بچیاں دا دکھ نہ دے بس چار لینا راضی ہو جاؤ حسین دی ماں راضی ہوئے اللہ اکبر اللہ سب دیاں دعاواں قبول فرمائے دل تے ہاتھ رکھ کے چار لینا سن لو تے دعا دو کٹھے ہوئے پتر شبیر چائے کربل دے میدان اولاد والو ایک قاسم آسہر والا دوجا سونے ادا سونے ادا سلطان بڑا ہی سنبھل کے سننا نے آخری دو لینا قاسم دی لاش نو انج چایا اج میں کاری چائے گرگا اکبر نو چیندیاں ڈل لگ گئی پیو بڈڑا پتر اللہ میری تواڈی حاضری قبول فرما بسم اللہ الرحمن الرحیم